ਮਾਮਲਾ ਕੀ ਹੈ ਜੀ? ਇਹ ਰਵੀ ਜੀ ਉਹਨਾਂ ਦੇ ਦੱਸਣ ਮੁਤਾਬਕ ਹੈ ਨਾ ਦੇ ਜੀ ਵੀ ਸਾਡੀਆਂ ਪੰਜ ਚੌੜਾ ਤੋਂ ਲੈ ਗਏ ਆ ਜੀ, ਬਾਕੀ ਇਹ ਵੈਰੀਫਾਈ ਕਰ ਰਹੇ ਆ ਕਿ ਵਾਰਦਾਤ ਹੋਈ ਵੀ ਕਿ ਨਹੀਂ ਹੋਈ। तो ऑनर्स जिन्होंने दस इंसीडेंट है कोई तीन नौजवान चेंज नजदीक नाका होंगे कार्रवाई हुई इस तरह है लंबा तजर्बा क्या अभी भी इधर नहीं घटनावा हुई सेम यही कहानी दसेगी कि पैसे देते स्वाइप करने लगे फिर ले गए या फंस गए किसी को एक चीज इसको ਜਿਹੜੀ ਵੀ ਵਾਰਦਾਤ ਸੰਧੀਆਂ ਨੇ ਵਾਰਦਾਤ ਜਿਹੜਾ ਫਾਇਰ ਦੇ ਮੋਟਰ ਸਪੀਡ ਦੀ ਆਮ ਮੋਸਟ ਇਹ ਸੇਮ ਵੀ ਹੁੰਦੀਆਂ ਨੇ ਲੱਗਣ ਕੈਮਰੇ ਕੇ ਵੀਡੀਓ ਸਾਹਮਣੇ ਹਜੇ ਆਪਾਂ ਇੱਕ ਗੱਲ ਕਰ ਲੈਂਦੇ ਕਿ ਐਕਸਪਲੇਨ ਕਰਾਂਗੇ ਕਿ ਲੈਣ ਸਾਡਾ ਕੰਮ ਹੈ ਕਿ ਇਸ ਵਾਰਦਾਤ ਨੂੰ ਟ੍ਰੇਸ ਕਰਨਾ ਪਰ ਸ਼ਹਿਰ ਦੇ ਵਿੱਚ ਕਰਾਏ ਦੀਆਂ ਘਟਨਾਵਾਂ ਦੀ ਵੱਧ ਹੀ ਗੱਲਾਂ ਕਿ ਮਾਮਲਾ ਕੀ ਹੈ ਜੀ? ਇਹ ਰਵੀ ਜੀ ਉਹਨਾਂ ਦੇ ਦੱਸਣ ਮੁਤਾਬਕ ਹੈ ਨਾ ਦੇ ਜੀ ਵੀ ਸਾਡੀਆਂ ਪੰਜ ਚੌੜਾ ਤੋਂ ਲੈ ਗਏ ਆ ਜੀ, ਬਾਕੀ ਇਹ ਵੈਰੀਫਾਈ ਕਰ ਰਹੇ ਆ ਕਿ ਵਾਰਦਾਤ ਹੋਈ ਵੀ ਕਿ ਨਹੀਂ ਹੋਈ। ਕੋਈ ਸਰ ਸੀਸੀਟੀਵੀ ਫੁਟੇਜ ਸਾਹਮਣੇ ਆਈ? ਬਸ ਉਹ ਚੈੱਕ ਕਰਾਈ ਜਾ ਰਹੇ ਆ ਮੁਲਾਜ਼ਮ ਲੱਗੇ ਆ। ਨਹੀਂ ਸਰ ਭਾਜੀ ਉਹ ਇਹਨਾਂ ਦੇ ਦੱਸਣ ਮੁਤਾਬਕ ਇਹ ਤਿੰਨ ਜਣੇ ਆ। ਠੀਕ ਹੈ ਜੀ ਸਰ, ਕੁਝ ਦੂਰੀ ਤੇ ਇੱਥੇ ਨਾਕਾ ਵੀ ਲੱਗਦਾ ਹੈਗਾ ਸਰ, ਇਨੀ ਵਾਰਦਾਤ ਹੋਣਾ ਨਾਕੇ ਬਾਰੇ ਆਪਾਂ ਕਿ ਇਹ ਕਹਿ ਲੋ ਆਪਾਂ ਨਹੀਂ ਕਹਿ ਸਕਦੇ, ਨਾਕੇ ਵਾਲੇ ਨੂੰ ਕੋਈ ਦੱਸੂਗਾ ਆ ਕੇ ਫੇਰ ਹੀ ਪਤਾ ਚੈੱਕ ਕਰੂ, ਕੋਈ ਸ਼ੱਕੀ ਹੋਏਗਾ ਤੇ। ਜੀ ਸਰ ਆਪਣੀ ਇੰਟਰੋਡਕਸ਼ਨ ਦਈਓ।